ਆਕਲੈਂਡ ਆ ਨੀ ਯਾਰਾਂ ਦਾ ਹੀ ਗੈਂਗ ਆ ਪਿੰਡੀ ਪੂਰੀ ਧਾਕਿਆ ਤੇ ਹੁੰਦੀ ਬੈਂਗ ਬੈਂਗ ਆ ਸ਼ਹਿਰ ਆਕਲੈਂਡ ਆ ਨੀ ਯਾਰਾਂ ਦਾ ਹੀ ਗੈਂਗ ਆ ਹਾਈ ਹੈਲੋ। ਤੇ ਜਿੱਦਾਂ ਕਿ ਅੱਜ ਵੀਕਐਂਡ ਹੈ ਤੇ ਆਪਾਂ ਚੱਲੇ ਆ ਬਾਹਰ ਮਾੜਾ ਜਿਹਾ ਘੁੰਮਣ। ਹਜੇ ਕੁਝ ਪਲਾਨ ਡਿਸਾਈਡ ਨਹੀਂ ਹੈ ਕਿ ਕਿੱਥੇ ਜਾਣਾ ਕਿੱਥੇ ਨਹੀਂ। ਹਜੇ ਸਿਰਫ ਆਪਾਂ ਇੱਥੇ ਇੱਕ ਉਹਨੇ ਹੰਗਾ ਉਹ ਹੈ ਆਪਣਾ ਮॉल, ਹਾਂ ਫੈਕਟਰੀ ਆਊਟਲੈਟ ਹੈ ਤੇ ਫਿਰ ਉੱਥੇ ਜਾ ਕੇ ਦੇਖਦੇ ਆ। ਉੱਥੇ ਜਾ ਕੇ ਮੈਂ ਕਿਹਾ ਚੱਲਦੇ ਆ, ਅਗਰ ਮੂਡ ਬਣ ਗਿਆ ਤੇ ਆਪਾਂ ਕਿਤੇ ਨਿਕਲ ਪਾਵਾਂਗੇ। ਯਾ ਲੈਟਸ ਸੀ ਕੀ ਬਣਦਾ ਪਲਾਨ। ਹਾਂ ਆ ਜਿਹੜੀ ਲਾਈਨ ਹੈ ਨਾ ਸਾਰੀ ਅਰਚੀ ਤਾਂ ਇਹ ਸਾਰੇ ਆਉਣੀ ਹੰਗਾ ਮॉल ਹੀ ਚੱਲੇ ਨੇ ਸ਼ਾਪਿੰਗ ਕਰਨ। ਸਹੀ ਹੈ ਫਿਰ ਮਤਲਬ ਉੱਥੇ ਪਾਰਕਿੰਗ ਦੀ ਪ੍ਰੋਬਲਮ ਹੋਊਗੀ। ਬਿਲਕੁਲ ਬਿਲਕੁਲ, ਲੋਕਾਂ ਕੋਲ ਪੈਸਾ ਬਹੁਤ ਹੋਇਆ ਪਿਆ ਨਾ ਇਕੱਠਾ। ਬੈਠੇ ਸੀਗੇ ਨਾ ਘਰੇ ਪਹਿਲਾਂ ਮਹੀਨਾ ਡੇਢ ਮਹੀਨਾ, ਕਹਿੰਦੇ ਹੁਣ ਕਰ ਲਈਏ ਸ਼ਾਪਿੰਗ। ਇਹ ਸਾਰੇ ਤਦੇ ਉੱਥੇ ਹੀ ਚੱਲੇ ਨੇ। ਇਹ ਲੱਗਦਾ ਸਨ 47 ਦਾ ਪੋਸਟ ਸ਼ਾਪ ਹੈ। ਨਹੀਂ ਇਹਨਾਂ ਦਾ ਕੁਝ ਹੋਰ ਹੋਣਾ। ਪੋਸਟ 47 ਸਾਡਾ। ਲੋ ਜੀ ਸਾਨੂੰ ਸ਼ਾਹੀ ਪਾਰਕਿੰਗ ਮਿਲ ਗਈ ਆ। ਲੱਕੀਲੀ ਸਾਨੂੰ ਬਹੁਤ ਆਂਦਿਆਂ ਹੀ ਪਾਰਕਿੰਗ ਮਿਲ ਗਈ, ਨਹੀਂ ਤਾਂ ਇੱਥੇ ਕਾਫੀ ਜੱਦੋ ਜਹਿਦ ਤੋਂ ਬਾਅਦ ਮਿਲ। ਅਰਚਿਤ ਕੀ ਕਹੇਗਾ ਇੱਥੇ ਦੀ ਪਾਰਕਿੰਗ ਬਾਰੇ? ਪਾਰਕਿੰਗ ਤੈਨੂੰ ਤਾਂ ਅੱਜ ਲੱਕੀਲੀ ਮਿਲ ਗਈ ਹੈ। ਸਹੀ ਗੱਲ ਹੈ। ਬਾਕੀਆਂ ਲਈ ਕੀ ਕਹੇਗਾ? ਪਰ ਮੈਂ ਉਦਾਂ ਕਈ ਵਾਰੀ ਇੱਥੇ ਵੇਟ ਵੀ ਕੀਤਾ, ਜਿੱਦਾਂ 15-20 ਮਿੰਟ ਪਾਰਕਿੰਗ ਨਹੀਂ ਮਿਲਦੀ। ਮੈਂ ਵੀ ਅੱਧਾ ਘੰਟਾ ਵੀ ਕੀਤਾ ਹੋਇਆ, ਫਿਰ ਦੂਰ ਜਾ ਕੇ ਲਗਾਉਣੀ ਪੈਂਦੀ ਆ, ਫਿਰ ਉਦੋਂ ਤੁਰ ਕੇ ਆਓ। ਸਹੀ ਗੱਲ ਆ। ਤੁਸੀਂ ਆਹ ਦੇਖ ਸਕਦੇ ਹੋ ਪੂਰੀ ਪਾਰਕਿੰਗ ਫੁੱਲ ਆ। ਇਹ ਤਾਂ ਆਊਟਸਾਈਡ ਪਾਰਕਿੰਗ ਹੈ, ਤੁਹਾਨੂੰ ਇਨਸਾਈਡ ਵਾਲੀ ਵੀ ਦਿਖਾਣਾ। ਫੁੱਲ ਹੈ, ਫੁੱਲ ਆਲਮੋਸਟ। ਸਾਨੂੰ ਪਤਾ ਨਹੀਂ ਕਿੱਦਾਂ ਅੱਜ ਲੱਕੀਲੀ ਆਉਂਦੇ ਹੀ ਪਾਰਕਿੰਗ ਮਿਲ ਗਈ। ਅਰਚਿਤ ਕੀ ਕਹੇਗਾ, ਲੋਕਾਂ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ? ਲੋਕਾਂ ਕੋਲ ਇੰਨਾ ਪੈਸਾ ਸਰਕਾਰ ਨੇ ਦਿੱਤਾ ਤੇ ਇਹਨਾਂ ਨੇ ਕਿਤੇ ਲਗਾ ਨਹੀਂ ਪਾਏ। ਹਰ ਇੱਕ ਸਟੋਰ ਤੇ ਹਾਲ ਅੱਜ ਮੰਦਾ ਲੱਗਦਾ। ਸਾਨੂੰ ਵਾਪਸ ਜਾਣਾ ਪੈਣਾ ਕਿ ਆਪਾਂ ਨਹੀਂ ਖੜ ਸਕਦੇ ਲਾਈਨ 'ਚ। ਪਰ ਹੋ ਕੇ ਚੱਲਿਆ ਫਿਰ ਯਾ ਕੁਛ ਨਹੀਂ ਆਏ ਅਸੀਂ ਕੀ ਲੈਣ। But I got shoes. Oh wow. She gets anything wherever she goes. ਹਾਂਜੀ ਫਿਰ ਸਾਰਾ ਦਿਨ ਆਪਾਂ ਘੁੰਮ ਲਿਆ। ਹੁਣ ਕਦੀ ਆਪਾਂ 2 ਮਾਲ 'ਚ ਜਾਏ ਆ। ਇੱਕ ਉਹਨੇ ਹੰਗਾ ਆਊਟਲੈਟ ਸੈਂਟਰ ਤੇ ਇੱਕ ਸਿਲਵੀਆ ਪਾਰਕ ਇੱਥੇ ਤਾਂ ਬਹੁਤ ਫੇਮਸ ਮਾਲ ਹੈ ਤੇ ਉੱਥੇ ਆਪਾਂ ਜਾਏ ਆ। ਹੁਣ ਕੁਝ ਬਹੁਤ ਰਸ਼ ਸੀ। ਇੱਦਾਂ ਟ੍ਰੈਫਿਕ ਤਾਂ ਇੰਨਾ ਸੀਗਾ ਕੋਈ ਹਿਸਾਬ ਹੀ ਨਹੀਂ। ਮਤਲਬ ਆਕਲੈਂਡ ਦਾ ਯੂਜੂਅਲ ਟ੍ਰੈਫਿਕ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਤੇ ਹੁਣ ਆਪਾਂ ਕੁਝ ਖਾ ਪੀ ਕੇ ਤੇ 1-2 ਚੀਜ਼ਾਂ ਲੈਣੀਆਂ ਸੀ ਆਪਾਂ ਆਪਣੀ ਗੈਜਟ ਲਿਸਟ 'ਚ ਐਡ ਕਰਨੀਆਂ ਸੀ। ਉਹ ਕਰਕੇ ਤੇ ਫਿਰ ਆਪਾਂ ਪਲਾਨ ਬਣਾਇਆ ਕਿ ਹੁਣ ਮੈਰਾਟਾਈ ਤੇ ਬੀਚਲੈਂਡਸ ਵੱਲ ਇੱਕ ਚੱਕਰ ਲਗਾ ਕੇ ਆਉਂਦੇ ਹਾਂ। ਨਾਲੇ ਉੱਥੇ ਡਰੋਨ ਸ਼ਾਟਸ ਤੇ ਕੁਝ ਵੀਡੀਓਜ਼ ਬਣਾ ਲਾਂਗੇ। ਆਪਾਂ ਪਹੁੰਚ ਗਏ ਆ ਬੀਚਲੈਂਡ। ਤੁਸੀਂ ਕਰ ਸਕਦੇ ਹੋ ਪਿੱਛੇ ਬੀਚ ਦਾ ਵਿਊ ਇੰਜੋਏ। ਆਪਾਂ ਪਹੁੰਚ ਗਏ ਆ ਮੈਰਾਟਾਈ ਬੀਚ। ਆਪਣੀ ਦੁਕਾਨ ਖੋਲ ਕੇ ਬਹਿ ਗਏ। ਇਹ ਆਪਣੀ ਦੁਕਾਨ ਖੋਲ ਕੇ ਹਮੇਸ਼ਾ ਬਹਿ ਜਾਂਦਾ ਬੰਦਾ। ਕੋਈ ਇਹਨੂੰ ਆਪਣਾ ਕੰਮ ਕਰਨ ਦਿਓ, ਉਦੋਂ ਤੱਕ ਮੈਂ ਤੁਹਾਨੂੰ ਆਪਣਾ ਕੈਮਰੇ ਨਾਲ ਕੁਝ ਸ਼ਾਟ ਦਿਖਾਉਣਾ ਇੱਥੇ ਦੇ।
ਹੁਣ ਤੁਸੀਂ ਥੋੜੇ ਜਿਹੇ ਡਰੋਨ ਸ਼ਾਟ ਇੰਜੋਏ ਕਰੋ। ਤੇ ਫਿਰ ਆਪਾਂ ਤੁਹਾਨੂੰ ਅੱਜ ਬੀਚਲੈਂਡਸ ਤੇ ਮੈਰਾਟਾਈ ਬੀਚ ਦਿਖਾਤਾ ਤੇ ਹੋਪਫੁਲੀ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਏਗੀ। ਡਰੋਨ ਸ਼ਾਟਸ ਵੀ ਤੁਸੀਂ ਕਾਫੀ ਇੰਜੋਏ ਕਰਦੇ ਹੋ। ਹੁਣ ਆਪਾਂ ਚੱਲੇ ਹਾਂ 10 ਪਿਨ ਮਨਕਾਓ ਬੋਲਿੰਗ ਕਰਨ ਤੇ ਅਰਚਿਤ ਕਹਿੰਦਾ ਕਿ ਮੈਂ ਪਹਿਲਾਂ ਘਰੇ ਕੱਪੜੇ ਚੇਂਜ ਕਰਨੇ ਨੇ। ਆ ਦੇਖ ਲਓ ਤੁਸੀਂ, ਬੰਦਾ ਇੱਕ ਦਿਨ 'ਚ 2-2 ਵਾਰ ਕੱਪੜੇ ਚੇਂਜ ਕਰਦਾ। ਕੀ ਕਹੋਗੇ ਤੁਸੀਂ ਹੁਣ ਇਹਨੂੰ? ये हो चुका है, हमें बिन करना है या Stevie got more chance. अर्चित इस बार नहीं मारना शॉट क्योंकि आई एम लूजिंग। ये आफ्टर 2 games so shit 30. शाबाश। आप एक लोग टूने कर रहे हैं, क्यों नहीं बोलना हमें? देखने अच्छे तेरा टूना सक्सेसफुल ਹੁੰਦਾ कि नहीं। ਉਹ ਹੋ ਗਿਆ ਥੋੜੇ ਰਹਿ ਗਏ ਸੀ, ਮੈਂ ਦਿਲੋਂ ਨਹੀਂ ਕੀਤਾ ਸੀ। ਇੱਕ ਟੂਨਾ ਹੋਰ ਕਰਨਾ ਚਾਹੀਦਾ ਸੀ। At the end of the game ਅਰਚਿਤ is the winner ਤੇ ਹੁਣ ਟਾਈਮ ਸੀਗਾ ਘਰ ਜਾਣ ਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। Till then, take care and see you in the next vlog.